नाम जी वाहे गुरु साहिब जियो पौड़ी सबको आखे अपना जिस नाही सो चुन कढ़ीए कीता आपो अपना आपे ही लेखा संडीए जा रहना नाही ऐत जग ता कायत गार बहंडी है मंदा किसे ना आखी है पढ़ अखर ए हो बुझी है मूर्ख नाल ना लुझी है मूर्ख नाल ना लुझी है। वाहिगुरु जी का खालसा वाहिगुरु जी की फतेह। बड़भागे हाँ जी धन धन श्री गुरु ग्रंथ साहिब पातशाह जी की अपार बख्शिश कृपा दे सदका गुरु चरणों के विच बैठण का यह सुभाग समा प्राप्त होया है। पौड़ी नंबर 19 सबको आखे अपना जिस ना ही सो चुन कढ़ी है। संसार उत्ते जो भी जीव आया गुरु ग्रंथ साहिब पातशाह कहिंदे हर एक दे अंदर परमात्मा ने मोह ममता भरी है। ऐसा कोई नहीं है जिस अंदर मोह ममता ना होवे। जे मोह ममता तो मनुख मुक्त हो जाए तो फिर गुरु की कोई लोड़ नहीं रह जाती। सीधा आपां कह लो भी रोग हैन ते डॉक्टर की लोड़ है, अनपढ़ता है ते टीचर की लोड़ है, अज्ञानता है वकार हैन बुरियाइयां हन ते गुरु की लोड़ है। इस करके जिंदगी दे विच परमेश्वर भी है ते मोह ममता भी है, दोनों चीज़ा ही परमेश्वर ने रखिया हुई ने। बाबा लहना गुरु नानक साहब पातशाह दे कोल गए, कह लगे बाबा मैं भी इस झोने दे विचों कढ़ दिना है। हुण रीस ते हर बंदा कर लैंदा है पर कई बार पछाण नहीं हुंदी। हुण पहलां वाले सिखां नूं देखिया वो झोने दे जिहड़े पौधे ने उन्हां नूं छड रहे सन, तिन दिन कट चुक रहे सी, चुग रहे सी विचों पुट रहे सी। हुण बाबे लहणे ने रीस तां कीती वी सेवा करदे आ पर पहचान नहीं सी झोने नूं। झोने दा जिहड़ा पौधा हुंदा उहनूं पुट्टी जांदे ने, तिन दिन छड्डी जांदे आ। गुरु नानक साहिब पातशाह कहिंदे लहणे आ इह ते सारी दुनिया ही करदी है, इह संसार इक खेत है, इहदे विच नदीन रूपी बुरियाइयां भी हन ते इहदे विच चंगियाइयां भी हन। फसल रूपी चंगियाइयां भी ने ते नदीन रूपी बुराइयां भी ने। बस साडा काम इही है वी फसल रूपी चंगियाइयां नूं बचा के रखना है ते नदीन रूपी बुराइयां नूं पुट देना जिंदगी दे विचों। हुण सानू गुरमुख पछाणनी आ चंगियाइयां किहड़ियां बुराइयां किहड़ियां, इहदी पहचान गुरु ने करवाउणी है। गुरु की लोड़ क्यों पैंदी है? सानू चंगियाइयां ते बुराइयां की पछाण हो सके। बस मोह की है, ममता की है, प्यार की है, सच की है, इहदी पहचान हो सके। तो इस करके ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਪਾਤਸ਼ਾਹ ਕਹਿੰਦੇ ਸਭ ਕੋ ਆਖੈ ਆਪਣਾ, ਹਰੇਕ ਜਿਹੜਾ ਜੀਵ ਹੈ ਉਹ ਆਖਦਾ ਹੈ ਕਿ ਇਹ ਪਰਮਾਤਮਾ ਤੂੰ ਮੇਰਾ ਹੈ। ਪਰਮਾਤਮਾ ਨੂੰ ਸਾਰੇ ਹੀ ਆਪਣਾ ਆਖਦੇ ਨੇ। ਮਸਕੀਨ ਸਾਹਿਬ ਇੱਦਾਂ ਦੇ ਅਰਥ ਕਰਦੇ ਆ, ਹੇ ਵਾਹਿਗੁਰੂ ਪਰਮੇਸ਼ਰ ਤੈਨੂੰ ਸਾਰੇ ਕਹਿੰਦੇ ਨੇ, ਤੂੰ ਸਾਰਿਆਂ ਦਾ। ਸਭ ਕੋ ਆਖੈ ਆਪਣਾ, ਤੈਨੂੰ ਸਾਰੇ ਆਪਣਾ ਆਖਦੇ ਹੈ, ਤੈਨੂੰ
प्रभु सारे ही अपना आखदे है, सब को आख है अपना, सब कोई हर कोई तैनू अपना कहिंदा है। जिस नाही सो चुन कढ़ी है, पातशाह कहिंदे जिहड़ा नहीं कहिंदा दिखाओ, ऐसा कोई है चुन के बाहर कढ़ के दिखाओ, कोई ऐसा है जिहड़ा ये नहीं कहिंदा भी परमात्मा तू मेरा है ते मैं तेरा। इस करके एक तो ये अर्थ किए ने जो विद्वान पुरशां ने किए है, फरीदकोटिया टीका है, जां कुछ विद्वान इदां कहिंदे ने कि सब को आख है अपना, सब कोई ही अपने अपने निज नूं कहिंदा वी मैं हाँ मैं हाँ मैं हाँ। कुछ विद्वानां ने यह भी अर्थ किए है, जिस ना ही सोच चुन कढ़ी है, कोई ऐसा है जिहड़ा मैं नहीं कहिंदा अपने निज नूं, नहीं संसार ते प्रगट करदा। जे कोई ऐसा है जिहड़ा मैं नहीं आखदा उस नूं बाहर कढ़ के दिखाओ, तो दो तरह के अर्थ ने। तो सब को आखै अपना, जिस नाही सो चुन कढ़ी है, कीता आपो अपना आपे ही लेखा संडी है। संडीए का अर्थ है भरीदा है, भरना पैंदा नभाउणा पैंदा। पातशाह कहिंदे कीता आपो अपना, अपने निज दे नाल जो असी कीता है, जो असी खुद कर्म किए ने, चंगे किए ने भावें माड़े किए ने, आपे ही लेखा संडी है। पातशाह कहिंदे अपना लेखा की हुंदा, हिसाब किताब, जिहड़ा अपना हिसाब किताब है ना वह सानू आप ही भरना पैना है, वो किसी होर दे पल्ले नहीं आपां पा सकते। इस करके पातशाह कहिंदे चंगा करेगा तेनू चंगा अपने तेनू ही मिल जाना है, बुरा करेगा तेनू बुरा भी मिलना है। जिहड़ा तेरा चंगा ते माड़ा ना तेरा लेखा जोखा है वह तेनू मिल जाना है। कीता आपो अपना, जो तू आप कर रहे हैं, जो तू कीता है तेरी कर्मां दा फल है, आपे ही लेखा संडी है, वह हिसाब किताब तेनू खुद ही करना पैना है। जा रहना नाही ऐत जगता कायत गार बहंडी है। सतगुरु पातशाह कहिंदे जा रहना नाही ऐत जग, जे इस जग विच असी सदा लई रहना ही नहीं। हुण इह गल आपां सारे जाणदे हां गुरमुखो, जितने भी आपां हाँ सानू सारिआं नूं पता है भी असी संसार उत्ते सदीवी नहीं रहना। तां कायत गर्भ खंडी है, तां पातशाह कहिंदे कायत हुंदा क्यों, तां फिर क्यों हंकार विच सड़दे फिरदे हाँ। हंडी है, हंडीए दा अर्थ हुंदा खपना, फिर भाई क्यों जगत विच खपदे फिरदे हाँ हंकार दे विच, सानू पता है भी इस संसार विच रहना ही नहीं है। हुण ध्यान दिओ, गुरु ग्रंथ साहिब पातशाह की बाणी पढ़ते हाँ, गुरु ग्रंथ साहिब पातशाह कहिंदे गहरी करके नीम खुदाई उपर मंडप छाई। किड्डिया बंदा कहिंदा भी घर इन्ना मजबूत होवे, घर मजबूत होना चाहिए, डूंगियां डूंगियां नीयां रखदा है, पर देखो ये सानू सारियां नू पता है भी हर घर की बुनियाद है ना जिहड़ी वो 25 to 30 साल हुंदी है, बस उदू बाद नवां पाउणा ही पैंदा है। आम तौर पर आप मोटा देखिए तो इन्ना की हुंदा है, वध तो वध किसी ने बाली मजबूत पाई होनी है तो 50 साल कट जाएगी बिल्डिंग, नहीं तो अजकल तो इदा हों असी वे हो असी नवा घर पाना है, जवाक वे हो कहते असी अपने हिसाब का पावे नवा, बस वो 25-30 साल गल चलती है, पर कितना मजबूत करके पाने। इस करके पातशाह कहते जे रहना नहीं ऐत जग तो गर्भ तो कायत, तो फिर क्यों गर्भ के हंकार खपदा फिरदा, कहदा हंकार ये भी मेरा ये मेरे को है। पातशाह कहते जे जमीन का हंकार करदा ते जमीन उत्ते खड़क जो कहना मेरी जमीन, ते जमीन हसती है भी तेरा प्यो भी कहता हुंदा सी मेरी जमीन, मैं उत्थे दी उत्थे खड़ी है, वो कहन वाला पता नहीं किधर चला गया। जदों सिकंदर की मौत हुई ते सिकंदर की मां ना शमशान काट कहिंदे भज के आई, मेरा सिकंदर कित्थे मेरा सिकंदर कित्थे, क्योंकि दुनिया के उत्ते नाम बोल सी सिकंदर का, बड़ा बहादुर सी गुरमुखों, 32-33 साल की उम्र सिकंदर की मौत हो गई सी, इन्नी कु उम्र से सारी उस 32-33 साल उम्र से सारी उन्हें, तो कितने व्डे उन्हें दुनिया के भाग में जित लिया, कितों चला यूयान की धरती तो एडा लम्मा उन्हें जित्तां प्राप्त कीतियां।
ਤੂੰ ਪਾਤਸ਼ਾਹ ਜਦੋਂ ਮਾਂ ਭੱਜੀ ਆਈ ਕਹਿਣ ਲੱਗੀ ਕਿੱਥੇ ਹੈ ਮੇਰਾ ਮੇਰਾ ਸ਼ਿਕੰਦਰ ਕਿੱਥੇ ਹੈ ਅਤੇ ਕਹਿਣ ਲੱਗੇ ਇੱਕ ਸਿਆਣੇ ਬਜ਼ੁਰਗ ਨੇ ਕਿਹਾ ਮਾਈ ਕਿਹੜਾ ਤੇਰਾ ਸ਼ਿਕੰਦਰ ਉਹ ਕਹਿੰਦੀ ਜਿਹੜਾ ਮੇਰਾ ਸ਼ਿਕੰਦਰ ਕਹਿੰਦੀ ਪਤਾ ਹੀ ਨਹੀਂ ਤੇਰੇ ਸ਼ਿਕੰਦਰ ਵਰਗੇ ਲੱਖਾਂ ਸ਼ਿਕੰਦਰ ਇੱਥੇ ਆਏ ਅਤੇ ਲੱਖਾਂ ਸ਼ਿਕੰਦਰ ਸੰਸਾਰ ਤੋਂ ਚਲੇ ਗਏ ਕਿਹੜੇ ਸ਼ਿਕੰਦਰ ਦੀ ਗੱਲ ਕਰਦੀ ਹੈ ਇੱਦਾਂ ਹੁੰਦਾ ਤੋ ਪਾਤਸ਼ਾਹ ਕਹਿੰਦੇ ਜਾ ਰਹਿਣਾ ਨਾਹੀਂ ਐਤ ਜਗ ਤਾਂ ਕਾਇਤ ਗਾਰਬ ਹੰਡੀ ਹੈ ਅੱਛਾ ਇੱਕ ਨੁਕਤਾ ਹੋਰ ਸਮਝੋ ਜੇ ਬੜੇ ਧਿਆਨ ਨਾਲ ਕਈ ਵਾਰ ਨਾ ਫਿਰ ਬੰਦਾ ਇਹ ਵੀ ਕਹਿ ਦਿੰਦਾ ਵੀ ਭਾਈ ਸਾਹਿਬ ਕੀ ਫਿਰ ਘਰ ਨਹੀਂ ਬਣਾਉਣਾ ਚਾਹੀਦਾ ਇੱਦਾਂ ਵੀ ਆਪਾਂ ਕਹਿ ਦਿੰਦੇ ਕੱਪੜੇ ਨਹੀਂ ਪਾਉਣੇ ਚਾਹੀਦੇ ਨਹੀਂ ਕੱਪੜੇ ਪਾਉਣੇ ਚਾਹੀਦੇ ਨੇ ਸਰੀਰ ਹੈ ਰੱਬ ਨੇ ਬਖਸ਼ਿਆ ਇਹਦੀ ਸੰਭਾਲ ਕਰਨੀ ਜ਼ਰੂਰੀ ਹੈ ਪਰਿਵਾਰ ਪਰਮਾਤਮਾ ਨੇ ਬਖਸ਼ਿਆ ਉਹਦੇ ਲਈ ਸੁੱਖ ਦੇ ਸਾਧਨ ਪੈਦਾ ਕਰਨੇ ਇੱਕ ਜ਼ਿੰਮੇਵਾਰੀ ਸਾਡੀ ਲਾਈ ਹੈ ਸਾਡੇ ਧੀਆਂ ਪੁੱਤਰਾਂ ਦੇ ਉੱਪਰ ਪਰਮਾਤਮਾ ਨੇ ਉਹਨਾਂ ਦੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਲਈ ਕਿਉਂਕਿ ਜੇ ਮੈਂ ਇਹ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹੁੰਦਾ ਦੇਖੋ ਜੇ ਅਸੀਂ ਕੇਵਲ ਇਹਨਾਂ ਕਹੀਏ ਨਾ ਕਈ ਮਾਂ ਪਿਓ ਨੇ ਉਹ ਕਹਿਣਗੇ ਜੀ ਦੇਖੋ ਭਾਈ ਸਾਹਿਬ ਜਨਮ ਦੇ ਤਾ ਵੱਡੇ ਕਰਤੇ ਘਰ ਬਣਾ ਤਾ ਇੰਨਾ ਹੀ ਕਰ ਸਕਦੇ ਹਾਂ ਆਪਾਂ ਤਾਂ ਆਪਣੇ ਬੱਚਿਆਂ ਲਈ ਇੰਨਾ ਨਹੀਂ ਕਰਨਾ ਇੰਨਾ ਤਾਂ ਪਸ਼ੂ ਪੰਛੀ ਵੀ ਕਰ ਦਿੰਦੇ ਆ ਇਹ ਬੜਾ ਨੁਕਤਾ ਧਿਆਨ ਨਾਲ ਸਮਝੋ ਜੇ ਆਪਣੇ ਬੱਚਿਆਂ ਨੂੰ ਜਨਮ ਦੇ ਕੇ ਪਾਲ ਕੇ ਵੱਡੇ ਕਰ ਦੇਣਾ ਇੰਨੀ ਗੱਲ ਪਸ਼ੂ ਵੀ ਆਪਣੇ ਬੱਚਿਆਂ ਲਈ ਕਰਦੇ ਅਤੇ ਪੰਛੀ ਵੀ ਆਲਣਾ ਬਣਾ ਦਿੰਦੇ ਆ ਆਪਣੇ ਬੱਚਿਆਂ ਲਈ ਇੰਨਾ ਨਹੀਂ ਕਰਨਾ ਉਸ ਤੋਂ ਅੱਗੇ ਕਰਨਾ ਕਿਉਂਕਿ ਤੂੰ ਮਨੁੱਖ ਹੈ ਤੂੰ ਉਸ ਤੋਂ ਅੱਗੇ ਕਰਨਾ ਆਪਣੇ ਧੀਆਂ ਪੁੱਤਾਂ ਲਈ ਆਪਣੇ ਬੱਚਿਆਂ ਦੇ ਅੰਦਰ ਚੰਗੇ ਗੁਣ ਭਰਨੇ ਆਪਣੇ ਬੱਚਿਆਂ ਨੂੰ ਸੱਚਾਈ ਤੋਂ ਜਾਣੂ ਕਰਵਾਉਣਾ ਇਹ ਇੱਕ ਚੰਗਾ ਮਨੁੱਖ ਬਣਾਉਣਾ ਇਹ ਸਾਡਾ ਫਰਜ਼ ਹੈ ਕੇਵਲ ਜਨਮ ਦੇ ਕੇ ਅਤੇ ਵੱਡੇ ਪਾਲਣ ਪੋਸ਼ਣ ਕਰਕੇ ਵੱਡੇ ਕਰ ਦੇਣਾ ਇਹ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਚੇਤਾ ਕਰੋ ਜੇ ਇੱਦਾਂ ਜਨਮ ਲੈ ਕੇ ਵੱਡੇ ਤਾਂ ਕਈ ਵਾਰ ਪਸ਼ੂ ਪੰਛੀ ਵੀ ਹੋ ਜਾਂਦੇ ਨੇ ਪਰ ਪਾਤਸ਼ਾਹ ਕਹਿੰਦੇ ਜੇ ਤੂੰ ਮਨੁੱਖ ਹੈ ਅਤੇ ਤੇਰੀਆਂ ਜ਼ਿੰਮੇਵਾਰੀਆਂ ਉਸ ਤੋਂ ਵੱਡੀਆਂ ਨੇ ਇਸ ਕਰਕੇ ਆਪਣੇ ਧੀਆਂ ਪੁੱਤਰਾਂ ਨੂੰ ਚੰਗੀ ਸਿੱਖਿਆ ਦੇਣੀ ਚੰਗੇ ਦੇਸ਼ ਦੇ ਕੌਮ ਦੇ ਧਰਮ ਦੇ ਨਾਗਰਿਕ ਬਣਾਉਣਾ ਉਹਨਾਂ ਨੂੰ ਸੱਚ ਤੋਂ ਜਾਣੂ ਕਰਵਾਉਣਾ ਇਹ ਉਹਨਾਂ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਇਹ ਚੰਗੀ ਸਿੱਖਿਆ ਦੇਣੀ ਤਾਂ ਜੋ ਉਹਨਾਂ ਨੂੰ ਪਰ ਉਪਕਾਰੀ ਬਣਾਉਣਾ ਇਹ ਸਾਰੇ ਸਾਡੇ ਗੁਣ ਨੇ ਜਿਹੜੇ ਅਸੀਂ ਸਾਨੂੰ ਭਰਨੇ ਚਾਹੀਦੇ ਨੇ ਤੋ ਪਾਤਸ਼ਾਹ ਕਹਿੰਦੇ ਨੇ ਜਾਂ ਰਹਿਣਾ ਨਾਹੀਂ ਐਤ ਜਗ ਤਾਂ ਕਾਇਤ ਗਾਰ ਬਹੰਡੀ ਹੈ ਮੰਦਾ ਕਿਸੇ ਨਾ ਆਖੀਐ ਪੜ ਅੱਖਰ ਇਹੋ ਬੁੱਝੀਐ ਪੜ ਅੱਖਰ ਇਹੋ ਬੁੱਝੀਏ ਦਾ ਅਰਥ ਹੈ ਜੇ ਤੂੰ ਸੱਚਮੁੱਚ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਮੰਨਦਾ ਤੋ ਪਾਤਸ਼ਾਹ ਕਹਿੰਦੇ ਗੁਰੂ ਦੇ ਉਪਦੇਸ਼ ਨੂੰ ਪੜ੍ਹ ਕੇ ਗੁਰੂ ਦੇ ਉਪਦੇਸ਼ ਨੂੰ ਸਮਝ ਕੇ ਪਾਤਸ਼ਾਹ ਕਹਿੰਦੇ ਨੇ ਇੱਕ ਗੱਲ ਤਾਂ ਤੈਨੂੰ ਜਾਣ ਲੈਣੀ ਚਾਹੀਦੀ ਹੈ ਕਿ ਮੰਦਾ ਕਿਸੇ ਨਾ ਆਖੀਐ ਭਾਈ ਕਿਸੇ ਨੂੰ ਵੀ ਮੰਦਾ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ ਵੀ ਬੁਰੇ ਅੱਖਰ ਬੁਰੇ ਸ਼ਬਦ ਨਹੀਂ ਬੋਲਣੇ ਚਾਹੀਦੇ ਜਿਸ ਦੇ ਨਾਲ ਕਿਸੇ ਦਾ ਬੁਰਾ ਹੋਵੇ ਅੱਛਾ ਇੱਕ ਨੁਕਤਾ ਹੋਰ ਸਮਝੋ ਦੇ ਇਹਦੇ ਨਾਲ ਕਿਉਂਕਿ ਕਈ ਚੀਜ਼ਾਂ ਨਾ ਐਸੀਆਂ ਹੁੰਦੀਆਂ ਨੇ ਮੈਨੂੰ ਬੜਾ ਇਹ ਗੁਰਮੁਖੋ ਥੋੜ੍ਹਾ ਲੱਗਦਾ ਵੀ ਹੁੰਦਾ ਵੀ ਅਰਥ ਅਸੀਂ ਗਲਤ ਨਾ ਲੈ ਜਾਈਏ ਮੰਦਾ ਕਿਸੇ ਨਾ ਆਖੀਏ ਦਾ ਅਰਥ ਇਹ ਨਹੀਂ ਬਣਦਾ ਵੀ ਕਿਸੇ ਨੂੰ ਕੁਛ ਕਹੀਏ ਹੀ ਨਾ ਇੱਦਾਂ ਵੀ ਹੁੰਦਾ ਆਪਣੀਆਂ ਕਿਉਂਕਿ ਦੇਖੋ ਮੰਦਾ ਕਿਸੇ ਨਾ ਆਖੀਏ ਦਾ ਭਾਵ ਹੈ ਤੇਰੀ ਅੰਦਰ ਦੀ ਭਾਵਨਾ ਮੰਦੀ ਨਾ ਹੋਵੇ ਜਿਵੇਂ ਇੱਕ ਨੁਕਤਾ ਸਮਝੋ ਜਿਵੇਂ ਟੀਚਰ ਬੱਚੇ ਦੇ ਚਪੇੜ ਮਾਰਦਾ ਇੱਕ ਦੁਸ਼ਮਣ ਵੀ ਚਪੇੜ ਮਾਰਦਾ ਇੱਕ ਚਪੇੜ ਪਿਓ ਵੀ ਮਾਰਦਾ ਹੁਣ ਜਿਹੜੀ ਦੁਸ਼ਮਣ ਦੀ ਚਪੇੜ ਹੈ ਉਹ ਚਪੇੜ ਮੰਦੀ ਭਾਵਨਾ ਵੈਰ ਦੀ ਭਾਵਨਾ ਦੇ ਨਾਲ ਹੈ ਜਿਹੜੀ ਟੀਚਰ ਦੀ ਚਪੇੜ ਵੱਜੀ ਹੈ ਉਹ ਭਾਵਨਾ ਪਵਿੱਤਰ ਹੈ ਵੀ ਇਹ ਪੜ੍ਹਨ ਵਾਸਤੇ ਆਇਆ ਇਹਨੂੰ ਪੜ੍ਹਨਾ ਚਾਹੀਦਾ ਸਮਾਂ ਨਾ ਖਰਾਬ ਉਹ ਚਪੇੜ ਮਾਰਦਾ ਜਿਹੜੀ ਪਿਓ ਦੀ ਚਪੇੜ ਹੈ ਉਹ ਉਹਨੂੰ ਬੁਰਾਈਆਂ ਤੋਂ ਬਚਾਉਣ ਦੇ ਲਈ ਹੈ ਹੁਣ ਚਪੇੜ ਇੱਕੋ ਜਿਹੀ ਹੈ ਪਰ ਉਹਦੇ ਪਿੱਛੇ ਭਾਵਨਾ ਜਿਹੜੀ ਹੈ ਉਹ ਵੱਖੋ ਵੱਖਰੀ ਹੁੰਦੀ ਹੈ ਇਸ ਕਰਕੇ ਮੰਦਾ ਬੋਲਣ ਦੀ ਜਿਹੜੀ ਭਾਵਨਾ ਹੈ ਕਈ ਵਾਰ ਅਸੀਂ ਕਿਸੇ ਨੂੰ ਸੱਚ ਕਹਿੰਦੇ ਹੁੰਦੇ ਹਾਂ ਇਹ ਅਸੀਂ ਕਹਿੰਦੇ ਨਾ ਭਾਈ ਸਾਹਿਬ ਆਪਾਂ ਕੀ ਲੈਣਾ ਗੱਲ ਕਹਿ ਕੇ ਕਈ ਇੱਦਾਂ ਵੀ ਹੁੰਦੇ ਆ ਆਪਾਂ ਕਿਸੇ ਤੋਂ ਕੀ ਲੈਣਾ ਜੀ ਗੁਰਦੁਆਰੇ ਜਾਈਏ ਬਸ ਜਾ ਕੇ ਆਪੋ ਆਪਾਂ ਮੱਥਾ ਟੇਕੋ ਬਸ ਬਾਣੀ ਨੂੰ ਸੁਣੋ ਅਤੇ ਅਸੀਂ ਘਰ ਵਿੱਚ ਆ ਜਾਓ ਅਤੇ ਆਪਾਂ ਕਿਸੇ ਤੋਂ ਕਹਿ ਕੇ ਕੀ ਲੈਣਾ ਹੈਗਾ ਇਹ ਇੱਦਾਂ ਵੀ ਨਹੀਂ ਗੱਲ ਬਣਨੀ ਹੁੰਦੀ
ਜੇ ਜੇ ਘਰ ਦੇ ਵਿੱਚ ਹੁੰਦਾ ਅਸੀਂ ਘਰ ਵਿੱਚ ਸਾਡੀ ਕੋਈ ਗੰਦਗੀ ਪਾਉਂਦਾ ਜਾਂ ਘਰ 'ਚ ਸਾਡੇ ਘਰ ਦਾ ਕੋਈ ਮੈਂਬਰ ਗਲਤ ਕੋਈ ਚੀਜ਼ ਕਰਦਾ, ਅਸੀਂ ਕਹਿੰਦੇ ਹਾਂ ਨਾ ਇਹ ਮੰਨ ਕੇ ਵੀ ਨਹੀਂ ਇਹਦੇ ਨਾਲ ਆਪਣਾ ਨੁਕਸਾਨ ਹੋਏਗਾ। ਇੱਕ ਭਾਵਨਾ ਹੁੰਦੀ ਹੈ ਨਾ ਸਾਡੀ ਵੀ ਸਾਡੇ ਪਰਿਵਾਰ ਦਾ ਮੈਂਬਰ ਗਲਤ ਨਾ ਕਰੇ। ਅਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਸਭ ਕੋ ਮੀਤ ਹਮ ਆਪਣ ਕੀਨਾ, ਅਸੀਂ ਸਾਰੇ ਹੀ ਸਾਡੇ ਇੱਕੋ ਹੀ ਪਰਿਵਾਰ ਦੇ ਮੈਂਬਰ ਆਏ ਅਸੀਂ, ਅਵਲ ਅੱਲੈ ਨੂਰ ਅਪਾਇਆ। ਇਸ ਕਰਕੇ ਇਹ ਨਹੀਂ ਹੈ ਵੀ ਜੇ ਕੋਈ ਗਲਤ ਕਰ ਰਿਹਾ ਹੈ ਅਗਿਆਨਤਾ ਬਸ, ਅਤੇ ਉਹਨੂੰ ਸਮਝਾਉਣਾ ਇੱਕ ਵੱਡੇ ਭਰਾ ਦੀ ਤਰ੍ਹਾਂ, ਇੱਕ ਭੈਣ ਦੀ ਤਰ੍ਹਾਂ, ਜੇ ਬੱਚੀ ਹੈ ਬੱਚਾ ਬੱਚੀ ਛੋਟੇ ਨੇ ਇੱਕ ਮਾਂ ਪਿਓ ਦੀ ਤਰ੍ਹਾਂ ਸਮਝਾਉਣਾ ਸਾਡਾ ਫਰਜ਼ ਹੈ ਵੀ ਨਹੀਂ ਇਹ ਗੱਲ ਗਲਤ ਹੈ, ਇਹ ਗੱਲ ਗਲਤ। ਜਿਵੇਂ ਮੈਂ ਆਹ ਥੋੜ੍ਹੇ ਦਿਨ ਪਹਿਲਾਂ ਮੈਂ ਗਿਆ ਗੁਰਮੁਖ ਜਲੰਧਰ ਸੀ, ਉੱਥੇ ਨਾ ਬੱਚੇ ਦੋ ਬੈਠੇ, ਇੱਦਾਂ ਮੋਟਰਸਾਈਕਲ ਆਇਆ, ਇੱਦਾਂ ਨੌਜਵਾਨ ਸੀ, 22-22 ਸਾਲ ਦੇ ਹੋਣਗੇ, ਇੱਦਾਂ ਉਹ ਇੱਦਾਂ ਬੱਚੇ ਸਟੰਟ ਜਿਹਾ ਕਰਦੇ ਨੇ, ਉਹ ਬਈ ਮਹਿੰਗੇ 2-2 ਲੱਖ ਦੇ ਤਾਂ 2.5 ਲੱਖ ਦੇ ਮੋਟਰਸਾਈਕਲ ਲੈ ਕੇ ਉਹ ਇੱਦਾਂ ਮੇਰੇ ਕੋਲ ਦੀ ਐਂ ਲੰਘੇ, ਉਹ ਐਂ ਮੋਟਰਸਾਈਕਲ ਐਂ ਉਛਲ ਕੇ ਛਾਲ ਮਾਰ ਗਿਆ। ਅੱਗੇ ਜਾ ਕੇ ਉਹ ਇੱਦਾਂ ਰੁਕ ਗਏ, ਬ੍ਰੇਕ ਮਾਰੇ ਉਹਨਾਂ ਨੇ, ਅਤੇ ਮੈਂ ਮੇਰੇ ਕੋਲ ਐਕਟਿਵਾ ਸੀ ਅਤੇ ਮੈਂ ਵੀ ਉਹ ਪਿੱਛੇ ਮੁੜ ਕੇ ਆ ਗਿਆ, ਅਤੇ ਮੈਂ ਕਿਹਾ ਵੀ ਠੀਕ ਹੋ? ਕਹਿਣ ਲੱਗੇ ਜੀ ਠੀਕ ਅੰਕਲ ਜੀ ਠੀਕ ਹਾਂ। ਮੈਂ ਕਿਹਾ ਵੀ ਤੁਹਾਡੇ ਨਾ ਲਿਆਓ ਮੈਂ ਪੈਰੀਆਂ ਹੱਥ ਲਾਵਾਂ। ਉਹ ਸ਼ਰਮ ਜੀ ਮੰਨਣ ਵੀ ਗੱਲ ਕੀ ਹੋ ਗਈ, ਕਹਿੰਦੇ ਅੰਕਲ ਜੀ ਕੀ ਹੋ ਗਿਆ? ਮੈਂ ਕਿਹਾ ਵੀ ਤੁਹਾਡੇ ਕੋਲ ਮੋਟਰਸਾਈਕਲ ਆ ਗਿਆ, ਠੀਕ ਹੈ ਤੁਸੀਂ ਜਾ ਰਹੇ ਹੋ, ਪਰ ਤੁਹਾਨੂੰ ਪਤਾ ਵੀ ਤੁਹਾਡੇ ਮਾਂ ਪਿਓ ਤੁਹਾਨੂੰ ਉਡੀਕ ਰਹੇ ਆ, ਘਰ ਵਿੱਚ ਬੈਠੇ ਉਡੀਕਦੇ ਨਾ ਤੁਹਾਡੇ ਮਾਂ ਪਿਓ। ਕਹਿੰਦਾ ਜੀ ਹਾਂ। ਅਤੇ ਮੈਂ ਕਿਹਾ ਜਦੋਂ ਤੁਹਾਡੀ ਜੇ ਤੁਸੀਂ ਡਿੱਗ ਪੈਂਦੇ ਇੱਥੇ ਤੁਹਾਡਾ ਸਿਰ ਫਟ ਜਾਂਦਾ, ਅਤੇ ਤੁਹਾਡੀ ਘਰ ਵਿੱਚ ਬੈਠੀ ਮਾਂ ਦੇ ਕੋਲ ਖਬਰ ਪਹੁੰਚਦੀ ਇਸ ਗੱਲ ਦੀ ਵੀ ਬੱਚੇ ਦਾ ਸਿਰ ਫਟ ਗਿਆ, ਅਤੇ ਕੀ ਅਸਰ ਹੁੰਦਾ ਮਾਂ ਦਾ, ਪਿਓ ਚੰਗੇ ਭਲੇ ਘਰ ਵਿੱਚ ਬੈਠੇ ਪਿਓ ਉੱਤੇ ਕੀ ਬੀਤਣੀ ਸੀ, ਤੁਹਾਨੂੰ ਉਡੀਕਦਾ ਪਿਆ ਘਰੇ ਕੋਈ ਹੁੰਦਾ ਕਿ ਨਹੀਂ? ਸਾਡੀ ਜ਼ਿੰਦਗੀ ਦੇ ਨਾਲ ਕਈ ਹੋਰ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਨੇ ਗੁਰਮੁਖੋ, ਇੱਦਾਂ ਹੁੰਦਾ। ਤਾਂ ਉਹ ਫਿਰ ਉਹ ਸ਼ਰਮ ਮੰਨੇ, ਨਹੀਂ ਜੀ ਸੋਰੀ ਸੋਰੀ ਸੋਰੀ। ਤਾਂ ਇੱਦਾਂ ਇੱਦਾਂ ਫਿਰ ਸੰਗ ਵੀ ਮੰਨੀ ਉਹਨਾਂ ਨੇ। ਮੈਂ ਕਿਹਾ ਵੀ ਨਹੀਂ ਅੱਗੇ ਤੋਂ ਧਿਆਨ ਰੱਖੋ ਇਸ ਗੱਲ ਦਾ, ਹੈ ਨਾ। ਤਾਂ ਇਹ ਹੁੰਦਾ ਸਾਨੂੰ ਪਿਆਰ ਦੇ ਨਾਲ, ਕਿਉਂਕਿ ਇਹ ਉਮਰਾਂ ਜੀਆਂ ਸਾਰਿਆਂ 'ਤੇ ਆਉਂਦੀਆਂ ਹੁੰਦੀਆਂ ਨੇ, ਪਰ ਵੱਡਿਆਂ ਦਾ ਫਰਜ਼ ਹੁੰਦਾ ਵੀ ਉਹ ਛੋਟਿਆਂ ਨੂੰ ਪਿਆਰ ਦੇ ਨਾਲ ਭਰਾਵਾਂ ਦੀ ਤਰ੍ਹਾਂ ਸਮਝਾਉਣ, ਕਿਉਂ ਇੱਕ ਜ਼ਿੰਦਗੀ ਨਾਲ ਕਈ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਗੁਰਮੁਖੋ। ਹੋਰ ਆ ਤੁਸੀਂ ਕਈ ਵਾਰ ਹੁੰਦਾ ਨਹੀਂ ਨੌਜਵਾਨ ਪੁੱਤ ਚੜ੍ਹਾਈ ਕਰ ਜਾਂਦਾ ਅਤੇ ਫਿਰ ਮਾਂ ਪਿਓ ਜਿਉਂਦੇ ਜੀ ਲਾਸ਼ਾਂ ਬਣ ਨਹੀਂ ਜਾਂਦੇ, ਲਾਸ਼ਾਂ ਜਿਉਂਦੇ ਜੀ ਬਣ ਜਾਂਦੇ ਆ ਮਾਂ ਪਿਓ, ਇੱਦਾਂ ਹੁੰਦਾ। ਇਸ ਕਰਕੇ ਇਹ ਕਦੇ ਵੀ ਨਹੀਂ ਸੋਚਣਾ ਵੀ ਅਸੀਂ ਕੀ ਲੈਣਾ ਜੀ ਦੁਨੀਆ ਤੋਂ, ਅਸੀਂ ਆਪਣਾ ਖਾਓ ਪੀਓ ਮੱਥਾ ਟੇਕੋ ਅਤੇ ਘਰੇ ਜਾਓ। ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਕਹਿ ਸਕਦੇ ਸੀ ਵੀ ਅਸੀਂ ਕੀ ਲੈਣਾ ਦੁਨੀਆ ਤੋਂ, ਚੰਗੇ ਕਿਲੇ ਬਣਾਏ ਆ, ਲੋਕਾਂ ਨੂੰ ਵਾਹਿਗੁਰੂ ਜਪਾਓ ਅਤੇ ਆਪਣਾ ਰਸ ਆਨੰਦ ਭੋਗੋ, ਤੋਂ ਕੀ ਲੈਣਾ ਜ਼ਿੰਦਗੀ ਤੋਂ? ਇੱਦਾਂ ਨਹੀਂ ਹੁੰਦਾ। ਧਰਮ ਦੀ ਜਿਹੜੀ ਜ਼ਿੰਦਗੀ ਆ ਹੁੰਦੀ ਦੂਜਿਆਂ ਲਈ ਹੈ, ਪਰ ਉਹਦੇ 'ਚ ਭਾਵਨਾ ਨਾ ਮੰਦੀ ਹੋਵੇ। ਸਾਡੇ ਕਹਿਣ ਦੇ ਅੱਗੇ ਇੱਕ ਪੜ੍ਹਾਂਗੇ ਵੀ ਆਪਾਂ, ਸਾਡੇ ਕਹਿਣ ਦਾ ਭਾਵੇਂ ਕੁਛ ਵੀ ਹੋਵੇ, ਹਾਂ ਇਹ ਹੋ ਸਕਦਾ ਵੀ ਸਾਡੇ ਕਹਿਣ ਦਾ ਤਰੀਕਾ ਥੋੜ੍ਹਾ ਜਿਹਾ ਅਸੀਂ ਸਹੀ ਕਰ ਲਈਏ, ਪਰ ਮੰਦੀ ਜਿਹੜੀ ਭਾਵਨਾ ਹੈ ਉਹ ਨਾ ਅਸੀਂ ਮਨ ਵਿੱਚ ਰੱਖੀਏ। ਤੋ ਪਾਤਸ਼ਾਹ ਕਹਿੰਦੇ ਮੰਦਾ ਕਿਸੇ ਨਾ ਆਖੀਏ, ਮੰਦੀ ਭਾਵਨਾ ਦੇ ਨਾਲ ਕਿਸੇ ਨੂੰ ਭਾਈ ਕੋਈ ਬਚਣ ਨਾ ਕਹੋ। ਪੜ ਅੱਖਰ ਇਹੋ ਬੂਝੀ ਹੈ, ਪਾਤਸ਼ਾਹ ਕਹਿੰਦੇ ਅੱਖਰਾਂ ਨੂੰ ਪੜ੍ਹ ਕੇ ਇਹ ਸਮਝ ਲਈਏ। ਅੱਖਰ ਦਾ ਕੀ ਅਰਥ ਹੈ ਇੱਥੇ? ਗਿਆਨ ਨੂੰ ਪੜ੍ਹ ਕੇ ਅਸੀਂ ਭਾਈ, ਗਿਆਨ ਨੂੰ ਪੜ੍ਹ ਕੇ ਇਹਨਾਂ ਗੱਲਾਂ ਨੂੰ ਸਮਝੀਏ, ਬੁੱਝ ਲਈਏ ਕਿ ਅਸੀਂ ਕਿਸੇ ਨੂੰ ਮੰਦੀ ਭਾਵਨਾ ਦੇ ਨਾਲ, ਮੰਦੀਹੀਣਤਾ ਦੇ ਨਾਲ ਕਿਸੇ ਨੂੰ ਕੁਝ ਵੀ ਨਹੀਂ ਕਹਿਣਾ ਹੈ। ਮੂਰਖ ਹੈ ਨਾਲ ਨਾ ਲੁੱਝੀਏ। ਅਤੇ ਪਾਤਸ਼ਾਹ ਨੇ ਫਿਰ ਅੱਗੇ ਸਾਨੂੰ ਇਹ ਸਾਵਧਾਨ ਕੀਤਾ, ਮੂਰਖ ਹੈ ਦਾ ਅਰਥ ਹੁੰਦਾ ਹੈ, ਮਸਕੀਨ ਸਾਹਿਬ ਨੇ ਕੀਤਾ, ਜਿਹੜਾ ਕੇਵਲ ਮੂੰਹ ਨੂੰ ਅੱਗੇ ਰੱਖਦਾ ਹੈ, ਮੂਰਖ ਹੈ ਦਾ ਅਰਥ। ਪਰ ਜਦੋਂ ਅਸੀਂ ਸੰਸਕ੍ਰਿਤ ਪੜ੍ਹਦੇ ਹਾਂ, ਮੈਂ ਤਾਂ ਪੜ੍ਹ ਰਿਹਾ ਸੀ, ਉੱਥੇ ਸ਼ਬਦ ਆਉਂਦਾ ਇੱਕ ਮੂਰਛਤ, ਮੂਰਛਤ ਹੁੰਦਾ ਮਰਿਆ ਹੋਇਆ, ਅਤੇ ਮੂਰਛਤ ਦਾ ਦੂਜਾ ਅਰਥ ਉਹਨਾਂ ਨੇ ਮੂਰਖ ਕੀਤਾ ਹੋਇਆ ਹੈ, ਜਿਹੜਾ ਆਤਮਿਕ ਤੌਰ 'ਤੇ ਮਰਿਆ ਹੋਵੇ, ਵੀ ਇੱਦਾਂ ਹੀ ਗੱਲਾਂ ਕਰਦਾ ਹੋਵੇ, ਸਮਝ ਤੋਂ ਬਿਨਾਂ, ਗਿਆਨ ਤੋਂ ਬਿਨਾਂ, ਸਿਆਣਪ ਤੋਂ ਬਿਨਾਂ ਜੋ ਗੱਲਾਂ ਕਰਦਾ, ਗੱਲਾਂ ਤਾਂ ਕਰਦਾ ਪਰ ਉਹਦੀਆਂ ਗੱਲਾਂ 'ਚ ਸਿਆਣਪ ਨਹੀਂ ਹੈ, ਸਿਆਣਪ ਮਰ ਚੁੱਕੀ ਹੈ, ਗਿਆਨ ਮਰ ਚੁੱਕਿਆ, ਸੱਚ ਵਿੱਚੋਂ ਮਰ ਚੁੱਕਿਆ, ਮੂਰਛਤ ਹੋ ਚੁੱਕਿਆ, ਕਹਿੰਦੇ ਉਹਨੂੰ ਮੂਰਖ ਕਿਹਾ ਜਾਂਦਾ ਹੈ। ਤੋ ਪਾਤਸ਼ਾਹ ਕਹਿੰਦੇ ਐਸੇ ਮਨੁੱਖ ਦੇ ਨਾਲ ਜਿਸ ਦੀਆਂ ਗੱਲਾਂ ਵਿੱਚ ਗਿਆਨ ਨਹੀਂ ਹੈ, ਸਮਝ ਨਹੀਂ ਹੈ, ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਕੇਵਲ ਜ਼ੁਬਾਨ ਹੈ, ਕੇਵਲ ਮੂੰਹ ਹੀ ਹੈ, ਪਾਤਸ਼ਾਹ ਕਹਿੰਦੇ ਐਸੇ ਮੂਰਖ ਦੇ ਨਾਲ
नहीं लुझना चाहिए, ऐसे मुरख ना झगड़ा नहीं करना चाहिए। होंगे गुरमुखो कई बार सू जिंदगी इदा आप सारे बैठे मिल जाते इदा के मनुख मिदा कई बार मैं गुरमुख मिल इदा सज्जन मिल जाते हैं भाई साहब ये गल इदा किवें जी है। फिर मैं पहला ये देखता हूं भी ये मेरा पेपर लै रहा कि मैथों पुछ रहा इदा होंगे कई बार मैं पुछते हैं कई बार इदा बार भाई साहब आह गल किवें आ। फिर मैं पहला पुछद वेखता हूं भी ये पेपर लैंदा चेक करता मैनू सचमुच पुछ रहा है इनू पता नहीं है। तो जे तो पता नहीं है फिर तो समझा देना चाहिए। जिनी गल है सबनों तो पता नहीं होंगी हर गल जिनी गल उन्नी समझा दियो। तो जे ये लगता भी ये टैस्ट ये तो पेपर चेक ही करता भी भाई साहब को पता है कि नहीं है फिर कह दो भी नहीं जी मैनू नहीं पता कोई खास गल नहीं इदा होंगे। इस करके पातशाह कहते मूर्ख दे नाल हाँ जे गुरमुख कोई मिलता उहदे नाल विचार चर्चा करनी है कुछ सुनी है कुछ कही है ये तो सिद्धांत है साडा कुछ सुनना है गुरमुखां दे कोलों कुछ गुरमुखां नूं कह देना है। पर पातशाह कहते जिहड़े मूर्खी ने जिन्होंने केवल मूंह ही अगे रखना है अग्ञानता सच विचों खत्म हो चुके हैं। पातशाह कहते क्यों झगड़ा करना है उहदे नाल क्यों क्योंकि ये गल सच्ची है अनपढ़ नूं समझाउणा बड़ा सौखा है पढ़े लिखे नूं समझाउणा बड़ा औखा हुंदा है। ये है गल अनपढ़ बड़ा छेती समझ जांदा बंदा जिन्हों अद्धा अद्धी गल जिन्हों बिल्कुल नहीं ना पता गल का वो समझ जाता है जिन्हों अद्धी गल पता है अद्धी नहीं पता तो जिहड़ी अद्धी गल पता है उन्हों पूरी मनी बैठा हुंदा ना इदां भी गल अद्धी पता है पर वो पूरी मनी बैठा उस गल नूं उन्हों समझाउणा कई बार बड़ा औखा है। इस करके पातशाह कहिंदे भाई इस गल तो सावधान रहना है मूर्ख है नाल ना लूझी है। अगला गुरमुख श्लोक आपां 5 मिनट है नहीं विचार लैने आ। ਸਲੋਕ ਮਹਿਲਾ ਪਹਿਲਾ ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ ਫਿੱਕਾ ਦਰਗਾ ਸੱਟੀਐ ਮੂੰਹ ਥੁੱਕਾ ਫਿੱਕੇ ਪਾਏ ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਥੇ ਵੀ ਜਿਹੜੀ ਗੱਲ ਹੈ ਨਾ ਉਹ ਬੋਲਣ ਦੀ ਕਰਦੇ ਪਏ ਨੇ। ਫਿੱਕਾ ਦਾ ਅਰਥ ਹੁੰਦਾ ਨਾ ਕੌੜਾ ਨਾ ਮਿੱਠਾ ਕੋਈ ਸਵਾਦ ਹੀ ਨਹੀਂ ਹੈ ਬੇਰਸਾ। ਫਿੱਕਾ ਕੀ ਹੁੰਦਾ ਬੇਰਸ ਕੋਈ ਸਵਾਦ ਹੀ ਨਹੀਂ ਹੈ ਨਾ ਕੌੜਾ ਨਾ ਮਿੱਠਾ। ਪਾਤਸ਼ਾਹ ਕਹਿੰਦੇ ਇਸ ਕਰਕੇ ਫਿੱਕੇ ਦਾ ਅਰਥ ਹੁੰਦਾ ਰੁੱਖਾ। ਜੇ ਆਪਾਂ ਸੌਖਾ ਦਾ ਅਰਥ ਲੈਂਦੇ ਰੁੱਖਾ ਰੁੱਖਾ ਰੁੱਖਾਪਣ ਹੋਵੇ ਜਿਸ ਦੇ ਵਿੱਚ। ਪਾਤਸ਼ਾਹ ਕਹਿੰਦੇ ਨੇ ਭਾਈ ਨਾਨਕ ਫਿੱਕੈ ਬੋਲਿਆ। ਇੱਕ ਇੱਕ ਨੁਕਤਾ ਸਮਝੋ ਕਈ ਵਾਰ ਨਾ ਅਸੀਂ ਇਹ ਕਹਿ ਦਿੰਦੇ ਹਾਂ ਵੀ ਦੇਖੋ ਜੀ ਮੇਰੇ ਨਾ ਮੈਂ ਭਾਵੇਂ ਭਾਈ ਸਾਹਿਬ ਉੱਪਰੋਂ ਉੱਪਰੋਂ ਇੱਦਾਂ ਬੋਲਦਾ ਪਰ ਮੇਰੇ ਮਨ ਵਿੱਚ ਨਹੀਂ ਸੀ ਇਹ ਗੱਲ। ਆਪਾਂ ਨੂੰ ਕਹਿ ਦੇਣਾ ਵੀ ਬੰਦਾ ਭਾਵੇਂ ਉੱਪਰੋਂ ਇੱਦਾਂ ਬੋਲਦਾ ਪਰ ਇਹਦੇ ਮਨ ਵਿੱਚ ਨਹੀਂ ਜੀ ਮਨ ਠੀਕ ਹੈ ਇਹਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਹੀਂ ਭਾਈ ਇਹ ਗੱਲ ਦਾ ਧਿਆਨ ਰੱਖੋ ਸਾਡੇ ਬੋਲਣ ਵਿੱਚ ਅਤੇ ਸਾਡੇ ਸੁਣਨ ਦੇ ਉੱਤੇ ਵੀ ਸਾਡੇ ਮਨ ਅਤੇ ਤਨ 'ਤੇ ਪ੍ਰਭਾਵ ਪੈਂਦਾ ਹੈ। ਸਾਡੇ ਜ਼ਬਾਨ ਦੇ ਬੋਲਣ ਤੋਂ ਕੰਨਾਂ ਰਾਹੀਂ ਸੁਣੀਏ ਜ਼ਬਾਨ ਰਾਹੀਂ ਬੋਲੀਏ ਇਹਦਾ ਅਸਰ ਸਾਡੇ ਮਨ ਔਰ ਸਾਡੇ ਤਨ ਦੇ ਉੱਪਰ ਜ਼ਰੂਰ ਪੈਂਦਾ ਹੈ। ਮਿੱਠੇ ਸ਼ਬਦ ਬੋਲੀਏ ਤਾਂ ਦੇਖੋ ਨਾ ਸ਼ਾਂਤ ਹੋ ਜਾਂਦਾ ਚਿਹਰਾ ਅਤੇ ਜੇ ਕੋਈ ਕੌੜਾ ਬੋਲੇ ਤਾਂ ਅੱਖਾਂ ਲਾਲ ਹੋ ਜਾਂਦੀਆਂ ਫਰਕ ਤਾਂ ਪੈਂਦਾ ਹੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਨਕ ਫਿੱਕੈ ਬੋਲਿਆ। ਇਹ ਨਾਨਕ ਜੇ ਕੋਈ ਮਨੁੱਖ ਫਿੱਕੇ ਬਚਨ ਬੋਲਦਾ ਹੈ ਅਤੇ ਪਾਤਸ਼ਾਹ ਕਹਿੰਦੇ ਤਨ ਮਨ ਫਿੱਕਾ ਹੋਏ ਤਾਂ ਬੋਲਣ ਦੇ ਨਾਲ ਉਸਦਾ ਤਨ ਅਤੇ ਉਸਦਾ ਮਨ ਦੋਨੇ ਰੁੱਖੇ ਹੋ ਜਾਂਦੇ ਨੇ ਭਾਵ ਕਿ ਵਿੱਚੋਂ ਰਸ ਖਤਮ ਹੋ ਜਾਂਦਾ। ਜੇ ਅਸੀਂ ਗੁਰਮੁਖ ਅਰਥ ਕੀ ਬਣਿਆ ਜੇ ਅਸੀਂ ਫਿੱਕਾ ਬੋਲਦੇ ਹਾਂ ਸਾਡੇ ਸੁਣਨ ਦਾ ਰਸ ਵੀ ਖਤਮ ਹੋ ਜਾਂਦਾ। ਜੇ ਅਸੀਂ ਫਿੱਕਾ ਸੁਣਦੇ ਹਾਂ ਅਤੇ ਸਾਡੇ ਬੋਲਣ ਦੇ ਵਿੱਚ ਵੀ ਜਿਹੜਾ ਸਵਾਦ ਹੈ ਉਹ ਖਤਮ ਹੋ ਜਾਂਦਾ। ਕਿਉਂ ਕਿਉਂਕਿ ਜੋ ਜੀ ਹੋਏ ਸੋ ਉਗਵੈ। ਪਾਤਸ਼ਾਹ ਕਹਿੰਦੇ ਜੋ ਤੇਰੇ ਅੰਦਰ ਜਾਏਗਾ ਕੰਨਾਂ ਦੇ ਰਾਹੀਂ ਉਹੀ ਬਾਹਰ ਆਏਗਾ। ਜੇ ਤੂੰ ਨਿੰਦਿਆ ਹੀ ਸੁਣਦਾ ਤਾਂ ਨਿੰਦਿਆ ਨਿਕਲਣੀ ਹੈ। ਜੇ ਤੂੰ ਅੰਦਰੋਂ ਫਿੱਕਾ ਹੀ ਅੰਦਰ ਤੇਰੇ ਜਾ ਰਿਹਾ ਤਾਂ ਫਿੱਕਾ ਹੀ ਬੋਲਣਾ ਨਿਕਲਣਾ ਬਾਹਰ। ਇਸ ਕਰਕੇ ਫਿਰ ਪਾਤਸ਼ਾਹ ਕਹਿੰਦੇ ਤਨ ਮਨ ਫਿੱਕਾ ਹੋਏ। ਪਾਤਸ਼ਾਹ ਕਹਿੰਦੇ ਤਨ ਅਤੇ ਮਨ ਵੀ ਫਿੱਕਾ ਹੋ ਜਾਂਦਾ ਭਾਵ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਪ੍ਰੇਮ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ। ਫਿੱਕੋ ਫਿੱਕਾ ਸੱਦੀ ਹੈ ਹੌਲੀ ਹੌਲੀ। ਫਿਰ ਪਾਤਸ਼ਾਹ ਕਹਿੰਦੇ ਜੇ ਤੂੰ ਇਸ ਨੂੰ ਬੰਦ ਨਹੀਂ ਕਰੇਗਾ ਰੁੱਖਾ ਹੀ ਬੋਲੇਗਾ
ਤੇ ਹੌਲੀ ਹੌਲੀ ਲੋਕ ਫਿਰ ਤੈਨੂੰ ਉਸੇ ਨਾਮ ਦੇ ਨਾਲ ਸੱਦੀਏ ਦਾ ਅਰਥ ਕਹਿਣ ਲੱਗ ਪੈਣਗੇ, ਉਸੇ ਨਾਮ ਨਾਲ ਤੈਨੂੰ ਬੁਲਾਉਣ ਲੱਗ ਪੈਣਗੇ। ਫਿੱਕੇ ਫਿੱਕੀ ਸੋਏ, ਸੋਏ ਦਾ ਅਰਥ ਹੁੰਦਾ ਸ਼ੋਭਾ। ਫਿਰ ਕਹਿੰਦੇ ਤੇਰੀ ਸ਼ੋਭਾ ਤੇਰੀ ਵਡਿਆਈ ਵੀ ਫਿੱਕੀ ਹੋ ਜਾਏ। ਜੇ ਤੂੰ ਫਿੱਕਾ ਹੀ ਬੋਲੇਗਾ, ਫਿੱਕਾ ਹੀ ਸੁਣੇਗਾ, ਰੁੱਖਾ ਹੀ ਬੋਲੇਗਾ, ਰੁੱਖਾ ਹੀ ਸੁਣੇਗਾ, ਪਾਤਸ਼ਾਹ ਕਹਿੰਦੇ ਫਿਰ ਤੇਰੀ ਤੇਰਾ ਨਾਮ ਵੀ ਉੱਦਾਂ ਦਾ ਹੀ ਹੋ ਜਾਏਗਾ। ਲੋਕ ਤੈਨੂੰ ਉੱਦਾਂ ਹੀ ਸੱਦੀ ਹੈ, ਉੱਦਾਂ ਦਾ ਨਾਮ ਦੇ ਨਾਲ ਬੁਲਾਉਣਗੇ। ਸੋਏ ਦਾ ਅਰਥ ਹੈ ਵਡਿਆਈ, ਫਿਰ ਤੇਰੀ ਵਡਿਆਈ ਜਿਹੜੀ ਹੈ ਉਹ ਵੀ ਫਿੱਕੀ ਹੋਏਗੀ, ਉਹ ਵੀ ਰੁੱਖੀ ਹੀ ਹੋਏਗੀ। ਫਿੱਕਾ ਦਰਗਾ ਸੱਟੀ ਹੈ, ਮੂੰਹ ਥੁੱਕਾ ਫਿੱਕੇ ਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਐਸਾ ਮਨੁੱਖ ਜਿਹੜਾ 24 ਘੰਟੇ ਫਿੱਕਾ ਹੀ ਸੁਣਦਾ, ਫਿੱਕਾ ਹੀ ਬੋਲਦਾ ਹੈ, ਪਾਤਸ਼ਾਹ ਕਹਿੰਦੇ ਕਦੇ ਮਿੱਠਾ ਨਹੀਂ ਬੋਲਿਆ, ਉਸਨੂੰ ਫਿਰ ਦਰਗਾਹ ਦੇ ਵਿੱਚੋਂ ਦੁਰਕਾਰਿਆ। ਸੱਟੀਏ ਦਾ ਅਰਥ ਦਰਗਾਹ ਵਿੱਚੋਂ ਬਾਹਰ ਸੁੱਟ ਦਿੱਤਾ ਜਾਂਦਾ, ਉਸਨੂੰ ਪਰਮਾਤਮਾ ਦੀ ਦਰਗਾਹ ਵਿੱਚੋਂ ਬਾਹਰ ਸੁੱਟ ਦਿੱਤਾ ਜਾਂਦਾ ਹੈ। ਮੂੰਹ ਥੁੱਕਾ ਫਿੱਕੇ ਪਾਏ, ਪਾਤਸ਼ਾਹ ਕਹਿੰਦੇ ਫਿਰ ਉਹਦੇ ਮੂੰਹ ਦੇ ਉੱਪਰ ਥੁੱਕਾਂ ਪੈਂਦੀਆਂ ਨੇ, ਭਾਵ ਕੀ ਅਰਥ ਬਣਿਆ, ਉਹਨੂੰ ਦੁਰਕਾਰਿਆ ਜਾਂਦਾ ਹੈ। ਥੁੱਕਾਂ ਪਣੀਆਂ ਦਾ ਅਰਥ ਹੈ ਪਰਮੇਸ਼ਰ ਦੇ ਦਰਗਾਹ ਦੇ ਵਿੱਚੋਂ ਵੀ ਭਾਈ ਉਹਨੂੰ ਦੁਰਕਾਰ ਦਿੱਤਾ ਜਾਂਦਾ ਹੈ। ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲੈ ਸਜਾਈ। ਪਾਤਸ਼ਾਹ ਕਹਿੰਦੇ ਭਾਈ ਇਸ ਕਰਕੇ ਫਿੱਕਾ ਮੂਰਖ ਆਖੀਐ, ਪ੍ਰੇਮਹੀਨ ਰੁੱਖੇ ਮਨੁੱਖ ਨੂੰ ਪਾਤਸ਼ਾਹ ਕਹਿੰਦੇ ਫਿਰ ਮੂਰਖ ਕਿਹਾ ਜਾਂਦਾ ਹੈ। ਇਹ ਮੂਰਖ ਹੈ, 24 ਘੰਟੇ ਫਿੱਕਾ ਬੋਲਦਾ, ਠੀਕ ਹੈ ਕਦੇ ਗੁੱਸਾ ਆ ਗਿਆ ਬੰਦੇ ਨੂੰ 2 ਮਿੰਟ, ਪਰ ਪਾਤਸ਼ਾਹ ਕਹਿੰਦੇ ਜਦੋਂ ਬੁਲਾਓ ਇੱਦਾਂ ਹੀ ਬੋਲਦਾ। ਹੁੰਦੇ ਨਹੀਂ ਕਈ ਬੰਦੇ ਇੱਦਾਂ ਦੇ, ਜਦੋਂ ਬੋਲਦੇ ਲੱਗਦਾ ਵੀ ਭਾਂਬੜੀ ਮੱਚਦੇ ਆ ਅੰਦਰ, ਇੱਦਾਂ ਹੁੰਦਾ ਜਦੋਂ ਬੋਲੇ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਮੂਰਖ ਹੀ ਕਹਾਂਗੇ ਨਾ। ਪਾਣਾ ਲਹਿ ਸਜਾਏ, ਪਾਣਾ ਹੁੰਦਾ ਜੁੱਤੀਆਂ। ਪਾਤਸ਼ਾਹ ਕਹਿੰਦੇ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵੀ ਪ੍ਰੇਮ ਤੋਂ ਸੱਖਣਾ ਮਨੁੱਖ ਜਿਹੜਾ ਹੈ, ਮਿਠਾਸ ਤੋਂ ਜਿਹੜਾ ਹੀਣਾ ਮਨੁੱਖ ਹੈ, ਉਹਦੇ ਜੁੱਤੀਆਂ ਹੀ ਪੈਂਦੀਆਂ ਨੇ, ਉਹਨੂੰ ਸਜ਼ਾ ਹੀ ਉੱਥੇ ਮਿਲਦੀ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਭਾਈ ਮਿੱਠਾ ਬੋਲਿਆ ਕਰ, ਕਿਉਂ? ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਜਿਹੜਾ ਮੇਰਾ ਪਰਮੇਸ਼ਰ ਆ ਨਾ ਉਹ ਮਿੱਠਾ ਬੋਲਦਾ। ਇਸ ਕਰਕੇ ਭਾਈ ਤੂੰ ਵੀ ਮਿੱਠਾ ਬੋਲਿਆ ਕਰ। ਮਿੱਠੇ ਦਾ ਅਰਥ ਹੈ ਮਨ ਦੀ ਭਾਵਨਾ ਲੈ ਕੇ ਪ੍ਰੇਮ ਦੇ ਨਾਲ ਤੂੰ ਆਪਣੀ ਜ਼ਬਾਨ ਦੇ ਵਿੱਚੋਂ, ਤੇਰੀ ਜ਼ਬਾਨ ਵਿੱਚੋਂ ਉਹ ਕਦੇ ਨਾ ਐਸਾ ਬਚਨ ਨਿਕਲੇ ਜਿਸ ਦੇ ਨਾਲ ਕਿਸੇ ਨੂੰ ਦੁੱਖ ਹੋਵੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਕਿਰਪਾ ਕਰਨ ਸਤਿਗੁਰੂ ਪਾਤਸ਼ਾਹ, ਅਰਦਾਸ ਕਰੀਏ ਵੀ ਸਤਿਗੁਰੂ ਸਾਡੀ ਜ਼ਬਾਨ ਦੇ ਵਿੱਚੋਂ ਕਿਸੇ ਨੂੰ ਫਿੱਕੇ ਬਚਨ ਨਾ ਨਿਕਲਣ, ਕਿਰਪਾ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨਗੇ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦੋ ਕਾ ਨਾਮੋ ਹਰੀ ਤੇਰਾ, ਮਨ ਦੀ ਨੀਵਤ ਆਇਆ ਕਹੇ ਨਾਨਕ ਆਨੰਦ ਹੋ।